घोड़ा रखना, पालना ते नाले दे ते सवारी करना, तीनों चीज़ां रब दे खास करम दी वजह तो किसे दे भी हिस्से आउंदियां ने। अज तुहाडी मुलाकात इस शौक नाल जुड़े एक ऐसे टब्बर नाले जिन्ना ना सिर्फ ए शौक कीता बल्कि रब नू राजी करन दा हर हर सबब कीता है। टोक गुजरां रावलपिंडी दा एक निक्का जिहा पिंड है, पोटोहारी इलाका है, जिहड़ा नहरी नहीं बरानी है, पर शौक दा हाल है कि शौकीना इत्थे फसलां सारियां नहरी जमीना वालियां उगाईयां ने, जे कोड़े इन्हां ते राजी बड़े रहिंदे ने। अज दी इह दास्तान ताजीदारे ते नेज़ाबाजी दियां तीन पीढ़ियां दी दास्तान है। कोड़ियां दी वी तीजी पीढ़ी ते अगों सवारां दी वी तीजी नसल, मतलब प्यो दाद्यों ते पड़दाद्यों ऐ सोहनी रिवायत दे अमानतदार ने। इत्थे पहुंचे अज असीं अपने वीर चौधरी उमर रियासत गुजर होरां दी दावत ते, ते सानू पहुंच के फौरी एहसास होया कि चौधरी उमर रियासत होरां दा खानदान उन्हां चंद खानदाना विचों इक है जिन्हां जमाने दे नाल रब दा वी माण रखिया है। डेरे दा बूआ वड़ो ते खब्बे हथ एक सोहनी मसीत है, सज्जे पासे परौणियां दे बैठण दी थां ते फिर अगों कोड़े ते सिर्फ कोड़े। चौधरी सज्जाद इरशाद गुजर शौक दे हिसाब नाल बेहतरीन सवार ने ते ताजीदारा इन्हां नूं बजुर्गां तों विरासती हिस्से आया। इन्हां दा शौक दिखाउंदे आ नाले देसी कोड़ियां दी अफजाइश नसल ते इस कार दी जाती ब्रीड बारे कुछ गल्लां सांझियां करदे आ। मेरा नाम चौधरी सज्जाद इरशाद गुजर है जी, अजी इरशाद साहब का बेटा जी, ते साडा तलक पिंडी तों बेसिकली, ते चंग भी अपना जिम्मेदार है, ते होर्स ब्रीडिंग वगैरह जो कंसैप्ट है साडा या बजुर्गों का शौक है वह सारा जंगे चुन जी। तो अपना क्लब पिंडी गाजी क्लब है, इस पिंडी गाजी क्लब काफ़ी पुराना 1980 स्टार्ट हुआ जी, पिंडी का सब तो पुराना क्लब है जी। तो माशाल्लाह उस काफ़ी सारिया टीमां नज़ाबाजी, इस टाइम 16-17 टीमां नज़ाबाजी कर रही जी। ते बाकी जे कोड़े नहीं ब्रीडिंग मतलब गल है कि बजुर्गों को हर शायद असं सीखी है जी, सानू बजुर्गों ने विरासत ही मिली हर शायद जी। पिंडी माशाल्लाह मेरे को इस टाइम 10 जानवर मौजूद हैं। अच्छा, 10 जानवर मौजूद हैं। घोड़ियाँ कितनी ने, घोड़े कितने ने? पिंडी घोड़ी कोई भी नहीं जी। अच्छा, तो घोड़ियाँ सारिया जांगी जी, जांग ने घोड़ियाँ। ब्रीडिंग कंसैप्ट जितना भी है सारा साडा जांगे च होंदा जी। ठीक है, पिंडी साडा कोई ब्रीडिंग वाला कंसैप्ट नहीं है। इहदी की वजह है? मेन इशू सिटी, असी शहर विच आ गए हैं जी। अच्छा, तो इत्थे वसाइल उस किस्म ने नहीं हैं कि असी ये सारा चीज़ इत्थे लैके आके चल सका। अच्छा। चारा वगैरह दाना हर चीज़ सानू जंग ईजीली अवेलेबिलिटी, दूसरा उत्थे दा वैदर जो ना इस चीज़ में काफ़ी सूट करता है। सर मेन इत्थे जिहड़े घोड़े ने वो एज सब तो वड्डा घोड़ा सभा है जी, गुलामे सभा। अच्छा, वो मजर बोझीले का बच्चा जी। अच्छा, माँ उसनी मोर की बच्ची जी। ठीक है, उसके बाद दूजा आवे ना नसीबा वाला, नसीबा वाला वो नराले घोड़े का बच्चा जी। ठीक है, और माँ उसकी जड़ी है। ठीक है, माँ उसकी वड्डे कुल्ले की पोती जी, फखरे जहाँ वाला कुल्ला जड़ा वड्डा कुल्ला उसकी बच्ची आवे ना। दूसरा उसके बाद, उसके बाद थर्ड वन वो भी नराले का बच्चा जी, उसकी माँ जी सावल की बच्ची जी, वो भी घर द, और एक किंग ऑफ द गेम है जिदे असी बाहर बैठे हैं जिदे जी, सबल दे ए भी नराले दा बच्चा जी। ठीक है, नसीबा वाला नसक्का भाई है जी, ये 6 साल दा, और उसके बाद इस तो एक बड़ा किस्मत वाला जी जेड़ा मैरियट ऑमनी घोड़ा सिलेक्टिव घोड़ा जी फर्स्ट आया जी। जी जी, वो घोड़ा बुलंदबाग घोड़े दा बच्चा जी अपने घर दा, ते उसकी उम्र तकरीबन 6.5 साल। फिर भाई अली वड़ैच जी बड़ी काविश है, और कम अज़ कम उन्हें मेरे अंदाजे नाल कोई 12-13 साल तो ज़्यादा हो गए इस चीज़ से वो वर्किंग करते थे, और उन्हें काफ़ी हिस्ट्री ली है। जिस टाइम अमेरिका तो पाकिस्तान आए उन्हें मुख्तलिफ विजिट किए, मुख्तलिफ शहर गए, मुख्तलिफ बंदे ना मिले, हद तक कि हम मेरे बुजुर्गों नाल भी काफ़ी सारे वो बैठे हैं, फिर साढ़े इलाके भी काफ़ी सारे फिर उन्हें घोड़े मुतलक काफ़ी नॉलेज लिया। उस बाद उन्हें बुक लिखी जिहड़ी देसी ब्रीड है, बेसिकली असी DNA अपने घोड़े ने भी करा चुके हैं जी, तो साढ़े DNA मुताबिक इस अरब भी है, थारो ब्रीड भी है, और
ਤੁਰਕਮਾਨਿਸਤਾਨ ਵੀ ਹੈ, ਕਾਫੀ ਸਾਰੇ। ਲੇਕਿਨ ਵਾਰ ਵਾਰ ਸਾਡੇ ਮੁਲਕ ਸਾਡੇ ਕੋਲ ਇਹੀ ਘੋੜੇ ਘੋੜੀਆਂ ਵਾਰ ਵਾਰ ਕਰਾਸ ਹੋ ਕੇ ਸਾਡੇ ਆਪਣੇ ਮੁਲਕ ਦਾ ਕਹਿ ਸਕਦੇ ਵੀ ਕੰਟਰੀ ਬਰੀਡ ਆ ਗਈ ਹੈ, ਦੇਸੀ ਘੋੜਾ, ਅਸੀਂ ਇਹੀ ਕਹਿ ਸਕਦੇ। ਬੇਸਿਕਲੀ ਇਸ ਵਿੱਚ ਬਲੱਡ ਹੈ, ਠੀਕ ਹੈ, ਮੇਰਾ ਤਾਂ ਇਹ ਕਨਸੈਪਟ ਹੈ ਦੇਸੀ। ਅੱਛਾ, ਤੁਸੀਂ ਇਹ ਆਖਦੇ ਸਰ? ਇੱਕ ਨਾਂ ਨਹੀਂ, ਕਾਫੀ ਸਾਰੇ ਨਾਂ ਨੇ ਇਸ ਫੀਲਡ 'ਚ। ਅੱਛਾ, ਜਿਹੜੇ ਅਸੀਂ ਵੇਖਦੇ ਹਾਂ, ਮਤਲਬ ਫਰੂਕ ਗੰਦਿਆਲ ਅੱਛੇ ਰਾਈਡਰ ਹੈ ਜੀ, ਜੀ ਖੁਦਾ ਯਾਰ ਬੱਚਰ ਉਸ ਇਲਾਕੇ 'ਚ ਅੱਛੇ ਰਾਈਡਰ ਹੈ, ਖਾਨ ਕਮਰਾ ਜ਼ਮਾਨ ਜਿਹੜੇ ਹਾਲ ਤੱਕ ਚੱਲਦੇ ਪਏ, ਬਹੁਤ ਅੱਛੇ ਰਾਈਡਰ ਹੈ। ਉਸ ਤੋਂ ਬਾਅਦ ਫੈਸਲਾਬਾਦ ਵਾਲੀ ਸਾਈਡ 'ਤੇ ਅਸੀਂ ਆ ਵੀ ਜਾਂ ਤਾਂ ਬਾਸਿਤ ਇਮਤਿਆਜ਼ ਗਿੱਲ ਸਾਹਿਬ ਨਾਲ ਅਸੀਂ ਨਾਂ ਨਹੀਂ ਭੁੱਲ ਸਕਦੇ। ਉਹਨਾਂ ਨੇ ਕਾਫੀ ਸਾਰੇ ਸਟੂਡੈਂਟ ਬਹੁਤ ਲਾਇਕ, ਉਹਨਾਂ 'ਚੋਂ ਰਾਜਾ ਜ਼ਰਾਰ ਸਾਹਿਬ, ਚੌਧਰੀ ਅਕਮਲ ਸਾਹਿਬ, ਕਮਰਾ ਨਿਆਜ਼ੀ ਸਾਹਿਬ, ਕਾਫੀ ਸਾਰੇ। ਔਰ ਇਸ ਟਾਈਮ ਜਿਹੜੇ ਰਾਈਟਰ ਦੀ ਗੱਲ ਕਰ ਰਹੇ, ਕਾਵੜ ਕਲਾਮ, ਮਲਕ ਫਰੂਕ ਕਾਵੜ ਹੈ, ਮੈਨੂੰ ਬਹੁਤ ਜ਼ਿਆਦਾ ਉਹਨਾਂ ਦੀ ਰਾਈਡ ਪਸੰਦ ਹੈ। ਉਹ ਬਕਾਇਦਾ ਘੋੜੇ ਨਾਲ ਲੜਦੇ ਕੋਈ ਨਹੀਂ, ਬੜੇ ਪਿਆਰ ਨਾਲ, ਪੋਲਾਈਟ ਨਾਲ ਘੋੜੇ ਨਾਲ ਟਾਈਮ ਦਿੰਦੇ ਨੇ। ਇਸ ਟਾਈਮ ਕੋਈ ਵੀ ਨਜ਼ਰਬਾਜ਼ੀ ਜਿੱਥੇ ਉਹ ਘੋੜਾ ਵਜਾਉਂਦੇ ਨੇ, ਅਤੇ ਮੇਰੇ ਖਿਆਲ ਨਾਲ ਬਸ ਸਜਾਦ ਬਈ ਇੱਕ ਅਫਸੋਸਨਾਕ ਵਾਕਿਆ ਅਸੀਂ ਵੇਖਿਆ। ਖੁਦਾ ਯਾਰ ਮੈਂ ਦੀ ਅੱਲਾ ਉਹਨਾਂ ਦੇ ਦਰਜਾਤ ਬੁਲੰਦ ਕਰਨ, ਉਹਨਾਂ ਨਾਲ ਜਿਹੜਾ ਪੇਸ਼ ਆਇਆ, ਉਹਨਾਂ ਦੀ ਸਵਾਰੀ ਦੇ ਮੁਤਾਲਿਕ ਦੱਸੋ। ਸਾਨਿਆਂ ਤਾਂ ਬਹੁਤ ਵੱਡਾ ਹੀ, ਲੇਕਿਨ ਸਵਾਰੀ ਦੇ ਬਾਰੇ 'ਚ ਅਸੀਂ ਸੁਣਨਾ ਚਾਹ ਰਹੇ ਹਾਂ, ਜਾਣਨਾ ਚਾਹ ਰਹੇ ਹਾਂ ਕਿ ਕਿਸਾ ਸਵਾਰ ਹੈ ਸਰ। ਜਿਹੜੀ ਤੁਸੀਂ ਗੱਲ ਕੀਤੀ ਬਾਈ ਖੁਦਾ ਯਾਰ ਦੀ, ਔਰ ਸਾਡਾ ਜਾਣਾ ਭਾਈਆਂ ਜਿਹਾ ਭਾਈ ਆ, ਉਸ ਸਾਡੇ ਨਾਲ ਤਾਂ ਬਹੁਤ ਜ਼ਿਆਦਾ ਪਿਆਰ ਆ, ਅਤੇ ਉਸ ਜਿਹਾ ਸਵਾਰ ਵੀ ਕੋਈ ਵੀ ਨਹੀਂ। ਉਹ ਜਿਹੜੇ ਘੋੜੇ 'ਤੇ ਸਵਾਰੀ ਉਸ ਕਰਨੀ, ਉਸ ਮੈਂ ਉਸਨੂੰ ਵੇਖਿਆ ਵੀ ਹੈ, ਕਾਫੀ ਵਿਗੜੇ ਘੋੜਿਆਂ 'ਤੇ ਵੀ ਚੜਿਆ, ਲੇਕਿਨ ਉਸ ਘੋੜੇ ਆਪਣੇ ਹੱਥ 'ਚ ਕਰ ਲਏ। ਅਤੇ ਨਜ਼ਰਬਾਜ਼ੀ ਉਸ ਕਾਫੀ ਸਾਰੀਆਂ ਸਿੰਗਲ ਵੀ ਵਿਨ ਕੀਤੀਆਂ, ਅਤੇ ਮੈਂ ਅਗਲੇ ਪਹਿਲੇ ਤੁਹਾਡੇ ਨਾਲ ਡਿਸਕਸ ਹੋ ਰਿਹਾ, ਯੂਫੋਨ ਵਾਲੇ ਮੇਲਾ ਜਿਹੜਾ ਬੋਣ ਹੋਇਆ ਸੀ ਨਾਈਟ, ਉਹ ਬਾਈ ਖੁਦਾ ਯਾਰ ਖੁਦ ਸਿੰਗਲ ਮੈਰਾਡੋਨਾ ਘੋੜੇ 'ਤੇ ਵਿਨ ਕੀਤਾ, ਅਤੇ ਸਵਾਰੀ ਉਸ ਤੋਂ ਪਿੱਛੇ ਬੱਸ ਹੈ ਮੇਰਾ। ਮੈਂ ਤਾਂ ਉਸ ਨੂੰ ਬਹੁਤ ਜ਼ਿਆਦਾ ਫਾਲੋ ਕਰਨ ਦੀ ਕੋਸ਼ਿਸ਼, ਲੇਕਿਨ ਅੱਲਾ ਨਿਸ਼ਾਨ ਕੇ ਇਸ ਦੁਨੀਆਂ 'ਚੋਂ ਚਲੇ ਗਏ। ਉਸ ਬਾਰੇ 'ਚੋਂ ਅਸੀਂ ਮਜ਼ੀਦ ਜਿਤਨੀ ਵੀ ਗੱਲ ਕਰਾਂ ਕੰਮ, ਅਸੀਂ ਉਸ ਨੂੰ ਫਾਲੋ ਕਰ ਸਕਦੇ। ਸਰ ਕੋਈ ਵੀ ਇਸ ਕੰਮ ਵਿੱਚ ਨਵਾਂ ਆਵੇ, ਮੈਂ ਤਾਂ ਸਿਰਫ ਇਤਨਾ ਕਹਿ ਸਕਾਂ ਕਿ ਜ਼ਰਾ ਇਹ ਸ਼ੌਕ ਸਾਡਾ ਜਿਹੜਾ ਨਾ, ਇਹ ਸਲੋ ਹੈ, ਕਛੂਏ ਨਹੀਂ ਸਪੀਡ ਨਾਲ ਚੱਲਣਾ ਪਿਆ ਸੀ, ਰੈਬਿਟ ਵਾਲੇ ਜੰਪਾਂ ਨਹੀਂ ਲਾਉਣੀਆਂ ਚਾਹੀਦੀਆਂ, ਅਤੇ ਕਛੂਏ ਨੂੰ ਸਪੀਡ ਨਾਲ ਚਲੋ ਅਤੇ ਮੰਜ਼ਿਲ ਤੱਕ, ਅਤੇ ਮੰਜ਼ਿਲ ਪਾਉਂਦੇ ਹੋ ਤੁਸੀਂ ਆਪਣੀ, ਬਿਲਕੁਲ ਠੀਕ ਹੈ। ਥੋੜ੍ਹਾ ਸਬਰ, ਥੋੜ੍ਹਾ ਹੌਸਲਾ ਜਿਹੜਾ ਉਹ ਜ਼ਰੂਰੀ ਹੈ। ਘੋੜਾ ਕਿਸ ਮਿਜ਼ਾਜ ਨੇ, ਅੱਗੇ ਘੋੜੀ ਕਿਸ ਮਿਜ਼ਾਜ ਨਹੀਂ ਹੈ, ਫਿਰ ਉਸ ਅੱਗੇ ਲੈ ਕੇ ਚੱਲਣਾ ਚਾਹੀਦਾ। ਘੋੜੀ 'ਤੇ ਵੀ ਰਾਈਡ ਕਰਕੇ ਤੁਸੀਂ ਚੈੱਕ ਕਰੋ ਕਿ ਉਹ ਕਿਸ ਮਿਜ਼ਾਜ ਨੇ, ਫਿਰ ਉਸਨੇ ਮੁਤਾਬਿਕ ਉਸ ਜਿਹੜਾ ਨਾ ਜੋੜ ਬੈਠਦਾ ਕਿ ਨਹੀਂ ਬੈਠਦਾ। ਉਹਨਾਂ ਆਪਣੀ ਲਾਈਫ 'ਚ ਤਜਰਬੇ ਕੀਤੇ ਨੇ, ਅਸੀਂ ਉਹਨਾਂ ਨੇ ਤਜਰਬੇ ਤੋਂ ਸਿੱਖਦੇ ਪਏ। ਹਾਜੀ ਇਰਸ਼ਾਦ ਗੁੱਜਰ ਹੋਰਾਂ ਦੇ ਡੇਰੇ 'ਤੇ ਅੱਜ ਸਾਡੇ ਮੇਜ਼ਬਾਨ ਚੌਧਰੀ ਉਮਰ ਰਿਆਸਤ ਗੁੱਜਰ ਹੋਰਾਂ ਨੇ, ਸ਼ਾਨਦਾਰ ਸਵਾਰ ਅਤੇ ਬਿਹਤਰੀਨ ਇਨਸਾਨ ਨੇ। ਘੋੜਿਆਂ ਦੀ ਬਰੀਡਸ ਦੇ ਵਾਲੇ ਨਾਲ, ਬਰੀਡਿੰਗ ਦੇ ਵਾਲੇ ਨਾਲ ਕਾਫੀ ਗੱਲ ਹੋ ਚੁੱਕੀ ਹੈ। ਬਰੀਡਸ ਉਮਰ ਬਾਈ ਦੀਆਂ ਵੇਖਦੇ ਹੈ, ਤੁਹਾਨੂੰ ਜਾਨਵਰ ਇੱਕ ਇੱਕ ਕਰਕੇ ਸਾਰੇ ਵਿਖਾਉਂਦੇ ਹੈ। ਇਹ ਕਿਸਮਤ ਵਾਲਾ ਘੋੜਾ ਜੀ, ਕਿਸਮਤ ਵਾਲਾ, ਇਹ ਬੁਲੰਦਬਖਤ ਘੋੜੇ ਦਾ ਬੱਚਾ ਹੈ ਜਿਹੜਾ ਜਿੱਤਿਆ ਜੀ, ਜਿਹੜਾ ਇਹ ਜਿੱਤਿਆ, ਇਹ ਜਿਹੜਾ ਅਮੈਰੀਆ ਚੈਂਪੀਅਨਸ਼ਿਪ ਦਾ ਵਿਨਰ ਘੋੜਾ, ਦੇਸੀ ਘੋੜਿਆਂ ਵਿੱਚ ਫਸਟ ਆਇਆ। ਜ਼ਬਰਦਸਤ ਹੋ ਗਿਆ ਜੀ। ਇਹ ਸੁਲਤਾਨ ਘੋੜਾ ਜੀ, ਇਹ ਫਖਰ ਇਕਬਾਲ ਘੋੜੇ ਦਾ ਬੱਚਾ ਹੈ। ਹੋਮ ਬਰੀਡ ਦੇ ਸਾਰੇ, ਇਹ ਸਾਰਾ ਹੋਮ ਬਰੀਡ ਹਨ। ਇਹਦੀ ਮਾਂ ਕਿਹੜੀ ਜੀ? ਇਸ ਦੀ ਮਾਂ ਜਿਹੜੀ ਹੈ ਜੀ, ਉਹ ਵੱਡੇ ਕੁੱਲੇ ਘੋੜੇ ਦੀ ਨਿਵਾਸੀ ਹੈ ਜੀ। ਅੱਛਾ, ਇਹ ਕਿੰਗ ਆਫ ਦਾ ਗੇਮ ਘੋੜਾ ਜੀ, ਨਿਰਾਲੇ ਘੋੜੇ ਦਾ ਬੱਚਾ ਹੈ। ਮਾਸ਼ਾਅੱਲਾ ਜੀ, ਬਹੁਤ ਖੂਬਸੂਰਤ ਜਾਨਵਰ ਹੈ ਜੀ। ਇਸ ਦੀ ਮਦਰ ਜਿਹੜੀ ਹੈ ਜੀ, ਉਹ ਕਬੂਤਰੇ ਘੋੜੇ ਦੀ ਬੱਚੀ ਹੈ। ਅੱਛਾ, ਅਤੇ ਅੱਗੂ ਜਿਹੜੀ ਉਸਦੀ ਮਦਰ ਹੀ, ਉਹ ਵੱਡੇ ਕੁੱਲੇ ਘੋੜੇ ਦੀ ਬੱਚੀ ਹੈ। ਹੋਰ ਬਈ, ਕਿੰਗ ਆਫ ਗੇਮ ਨਾਮ ਇਹਦਾ ਕਿਉਂ ਹੈ? ਇੱਕ ਕਿੰਗ, ਇੱਕ ਗੇਮ ਦਾ ਕਿੰਗ ਹੈ ਨਾ ਜੀ, ਇਸ ਵਾਸਤੇ ਇਹਦਾ ਨਾਂ ਕਿੰਗ ਆਫ ਦੀ ਗੇਮ ਰੱਖਿਆ। ਅੱਛਾ, ਮਤਲਬ ਇਹਦੀ ਇਹਦੀ ਪਰਫਾਰਮੈਂਸ ਦੇ ਮੁਤਾਬਿਕ ਇਹਦਾ ਨਾਂ, ਪਰਫਾਰਮੈਂਸ ਦੇ ਮੁਤਾਬਿਕ ਇਹਦਾ ਨਾਂ। ਅੱਛਾ, ਨਾਮ ਜਿਹੜੇ ਜਾਨਵਰਾਂ ਦੇ ਹੁੰਦੇ ਨੇ, ਇਹ ਪਰਫਾਰਮੈਂਸ 'ਤੇ ਰੱਖੇ ਜਾਂਦੇ ਨੇ, ਉਹਨਾਂ ਦੀ ਖੂਬਸੂਰਤੀ 'ਤੇ ਰੱਖੇ ਜਾਂਦੇ ਨੇ? ਕੁਝ ਪਰਫਾਰਮੈਂਸ 'ਤੇ, ਕੁਝ ਘੋੜਿਆਂ 'ਤੇ ਰੱਖੇ ਜਾਂਦੇ ਨੇ ਜੀ, ਕੁਝ ਘੋੜਿਆਂ ਦੀ ਖੂਬਸੂਰਤੀ 'ਤੇ ਰੱਖੇ ਜਾਂਦੇ ਨੇ, ਇਹ ਡਿਪੈਂਡ ਕਰਦਾ ਹਰ ਘੋੜੇ 'ਤੇ। ਠੀਕ ਹੈ, ਇਹ ਤਾਂ ਸਭਾ ਘੋੜਾ ਜੀ, ਇਹ ਮਜ਼ਰ ਬੋਜੀਏ ਦਾ ਬੱਚਾ, ਅਤੇ ਇਹ ਮੋਰ ਘੋੜੇ ਦਾ ਨਿਵਾਸਾ ਹੋਇਆ। ਬੜੀਆਂ ਖੂਬਸੂਰਤ ਜਾਨਵਰ ਔਰ ਬੜੇ ਪਿਆਰੀ। ਇਹ ਨਸੀਬਾਂ ਵਾਲਾ ਘੋੜਾ ਹੋ ਗਿਆ ਜੀ, ਇਹ ਨਿਰਾਲੇ ਘੋੜੇ ਦਾ ਬੱਚਾ ਹੋਇਆ।
ਬੜਾ ਜ਼ਬਰਦਸਤ ਤਰੀਕੇ ਨਾਲ ਉਮਰ ਬਾਈ ਮੇਨਟੇਨ ਕੀਤਾ ਹੋਇਆ ਤੁਸੀਂ ਆਪਣੀ ਬਰੀਡ ਨੂੰ, ਨਾ ਸਿਰਫ ਬਲਕਿ ਇਹਨਾਂ ਜਾਨਵਰਾਂ ਦੀ ਸਾਂਭ ਬੜੀ ਖੂਬਸੂਰਤ ਤਰੀਕੇ ਨਾਲ ਤੁਸੀਂ, ਉਹ ਜੋ ਹੱਕ ਹੈ ਇਹਨਾਂ ਦਾ, ਇਹਨਾਂ ਦੀ ਪਰਵਰਿਸ਼ ਆ ਉਸ ਤਰ੍ਹਾਂ ਹੋ ਰਹੀ ਹੈ। ਇਹ ਵੀ ਨਰਾਲੇ ਘੋੜੇ ਤੋਂ ਬੱਚਾ ਜੀ। ਅੱਛਾ, ਇਸਦੀ ਏਜ ਤਕਰੀਬਨ ਹੈ 7-1 ਸਾਲ। 7-1 ਸਾਲ। ਇਹ ਸਾਂਵਲ ਘੋੜੇ ਦਾ ਨਵਾਸਾ ਹੋਇਆ। ਸਵਾਰੀ ਵਗੈਰਾ ਲਈ ਕਰ ਰਹੇ ਹੋ? ਬਹੁਤ ਅੱਛਾ ਜੀ, ਸਭਾ ਘੋੜਾ ਤੇ ਸਾਡਾ ਸਾਰਿਆਂ ਦਾ ਫੇਵਰੇਟ ਘੋੜਾ ਹੋਇਆ ਜੀ। ਸਭ ਤੋਂ ਅੱਛਾ ਘੋੜਾ ਹੈ ਇਸ ਟਾਈਮ ਨਜ਼ਰਬਾਜ਼ੀ ਦੀ ਫੀਲਡ ਦਾ, ਪੂਰਾ ਪੂਰੀ ਨਜ਼ਰਬਾਜ਼ੀ ਦੀ ਫੀਲਡ ਦਾ ਫੇਵਰੇਟ ਘੋੜਾ ਹੋਇਆ। ਕਦੋਂ ਤੂੰ ਮਾਸ਼ਾਅੱਲਾ ਸ਼ੌਕ ਔਰ ਫਿਰ ਉਸ ਤੋਂ ਬਾਅਦ ਇਹ ਸਾਰਾ ਹੁਣ ਨਿਜ਼ਾਮ ਔਰ ਸਿਲਸਿਲਾ? ਇਹ ਸ਼ੌਕ ਜੀ ਤਾਂ ਬਚਪਨ ਤੋਂ ਹੀ ਚੱਲਦਾ ਆ ਰਿਹਾ। ਜਿਸ ਟਾਈਮ ਏਜ ਆਪਣੀ 5 ਸਾਲ ਸੀ ਅਤੇ ਉਸ ਟਾਈਮ ਸਟਾਰਟ ਕੀਤਾ ਇਹ ਸ਼ੌਕ, ਅਤੇ ਉਸ ਤੋਂ ਬਾਅਦ ਇਹ ਸਾਡਾ ਸ਼ੌਕ ਤਾਂ ਬਾਬਾ ਅਜਦਾਦ ਤੋਂ ਚੱਲਦਾ ਆ ਰਿਹਾ। ਪਹਿਲੇ ਨਾਨਾ ਅਬੂ ਨੂੰ ਸੀ, ਦਾਦਾ ਅਬੂ ਨੂੰ, ਫਿਰ ਉਸ ਤੋਂ ਬਾਅਦ ਮਾਮੂਰਾਂ ਨੂੰ ਹੋਇਆ, ਜਿਹੜੇ ਮੇਰੇ ਮਾਮੂ ਸਨ ਅਜੀ ਚੌਧਰੀ ਮੁਹੰਮਦ ਇਰਸ਼ਾਦ ਅਤੇ ਚੌਧਰੀ ਮੁਹੰਮਦ ਜਾਜ਼, ਉਹ ਪਜਾਉਂਦੇ ਸਨ ਘੋੜੇ, ਅਤੇ ਚੌਧਰੀ ਮੁਹੰਮਦ ਤਾਰਿਕ। ਅਤੇ ਉਸ ਤੋਂ ਬਾਅਦ ਫਿਰ ਥਰਡ ਜਨਰੇਸ਼ਨ ਆ ਗਈ ਸਾਡੀ, ਮੈਂ ਹੋ ਗਿਆ, ਬਾਈ ਸਜਾਦ ਹੋ ਗਿਆ, ਬਾਈ ਅਲੀ ਹੋ ਗਏ, ਬਾਈ ਜ਼ੁਬੈਰ ਹੋ ਗਏ। ਹੁਣ ਅਲਹਮਦੁਲਿਲਾ ਸਾਡੀ ਨੈਕਸਟ ਜਨਰੇਸ਼ਨ ਆ ਗਈ ਹੈ, ਛੋਟੇ ਬੱਚੇ ਘਰ ਦੇ, ਆਪਣੀ ਦੋ ਟੀਮਾਂ ਹੋਰ ਤਿਆਰ ਹੋ ਗਈਆਂ। ਮਾਸ਼ਾਅੱਲਾ ਜੀ, ਜ਼ਬਰਦਸਤ ਜ਼ਬਰਦਸਤ। ਅੱਛਾ ਇਹ ਦੱਸੋ ਵੀ ਤੁਹਾਡੇ ਚੁਣ ਚੁਣ ਕੇ ਇਹ ਆ ਗਿਆ, ਚੂੰਕਿ ਬਾਈ ਬਰਥ ਇੱਕ ਆਇਆ, ਇੱਕ ਸ਼ੌਕ ਔਰ ਇੱਕ ਸਿਲਸਿਲਾ ਸਾਰਾ ਜੀ। ਕੋਈ ਨਵਾਂ ਅਗਰ ਕੋਈ ਸ਼ੁਰੂ ਕਰਦਾ ਹੈ ਇਹਨੂੰ, ਤਾਂ ਕੈਸਾ ਸ਼ੌਕ ਹੈ ਉਹਦੇ ਵਾਸਤੇ? ਇਹ ਬੜਾ ਸਿਹਤਮੰਦ ਸ਼ੌਕ ਹੈ ਜੀ ਮੇਰਾ, ਅਤੇ ਯੂਥ ਨੂੰ ਇਹ ਪੈਗਾਮ ਹੈ ਕਿ ਇਹ ਬਾਕੀ ਸਾਰੇ ਸ਼ੌਕਾਂ ਨਾਲੋਂ ਬਹੁਤ ਅੱਛਾ ਸ਼ੌਕ ਹੈ, ਇਸ ਨੂੰ ਅਪਣਾਇਆ ਜਾਵੇ ਅਤੇ ਬੜੇ ਬੁਰੇ ਕੰਮਾਂ ਤੋਂ ਬਚ ਸਕਦੀ ਹੈ ਯੂਥ, ਇੱਧਰ ਉੱਧਰ ਜਿਹੜੇ ਫਿਰਦੇ ਨੇ, ਅਤੇ ਉਸ ਤੋਂ ਬਹੁਤ ਅੱਛਾ ਸ਼ੌਕ ਹੈ। ਅੱਛਾ, ਬੜਾ ਸਿਹਤਮੰਦ ਸ਼ੌਕ ਹੈ। ਥੋੜ੍ਹਾ ਆਪਣੀ ਟੀਮ ਦਾ ਤਾਰਫ ਥੋੜ੍ਹਾ ਕਰਵਾ ਦਿਓ, ਆਪਣੀ ਟੀਮ ਦੇ ਮੁਤਾਲਿਕ ਥੋੜ੍ਹਾ ਦੱਸੋ। ਸਾਡਾ ਕਲੱਬ ਹੈ ਜੀ ਪਿੰਡੀ ਗਾਜ਼ੀ ਨਜ਼ਰਬਾਜ਼ ਕਲੱਬ ਰਾਵਲਪਿੰਡੀ। ਅੱਛਾ, ਅਤੇ ਸਾਡੇ ਕਲੱਬ ਦੀਆਂ ਅਲਹਮਦੁਲਿਲਾ 15 ਟੀਮਾਂ ਨੇ ਜੀ, 15 ਤੋਂ 16 ਟੀਮਾਂ। ਜ਼ਬਰਦਸਤ। ਅਤੇ ਤਕਰੀਬਨ ਹਰ ਈਵੈਂਟ 'ਚ ਹੀ ਹਿੱਸਾ ਲੈਂਦੀਆਂ ਸਾਡੀ, ਸਾਡੇ ਕਲੱਬ ਦੀਆਂ ਟੀਮਾਂ, ਵੱਡੇ ਈਵੈਂਟ, ਛੋਟੇ ਈਵੈਂਟ ਸਾਰੇ। ਸਹੀ ਹੈ। ਅਤੇ ਮੇਨ ਜਿਹੜਾ ਹੈ ਵੇ ਉਹ ਤੁਹਾਡੇ, ਤੁਸੀਂ ਉਸ ਟੀਮ ਦਾ ਹਿੱਸਾ ਹੋ ਜਿਹੜੀ ਮੇਨ ਸੀਨੀਅਰ ਟੀਮ ਜਿਹੜੀ ਹੈ ਸਾਡੇ ਘਰ ਦੀ, ਉਸ ਦਾ ਹਿੱਸਾ ਹਾਂ ਜੀ ਮੇਨ। ਅੱਛਾ ਜੀ, ਅਤੇ ਕੋਈ ਵੱਡੇ ਮੁਕਾਬਲਿਆਂ ਦੀ ਕੋਈ ਕਿੱਸਾ ਕਹਾਣੀ ਸੁਣਾਓ ਸਾਨੂੰ, ਕੋਈ ਯਾਦ ਆਪਣੀ ਕੋਈ ਤਾਜ਼ਾ ਕਰੋ, ਕੋਈ ਸਾਡੇ ਨਾਲ ਕੋਈ ਸ਼ੇਅਰ ਕਰੋ। ਵੱਡੇ ਮੁਕਾਬਲਿਆਂ 'ਚ ਜੀ ਮੈਰੀਆ ਚੈਂਪੀਅਨਸ਼ਿਪ ਹੋਇਆ ਜਿਹੜਾ ਰੀਸੈਂਟ ਹੋਇਆ ਇਸ ਈਅਰ, ਅਤੇ ਉਸਦੇ ਅਲਹਮਦੁਲਿਲਾ ਵਿਨਰ ਫਸਟ ਆਇਆ ਜੀ, ਘੋੜਾ ਵੀ ਮੇਰਾ ਕਿਸਮਤ ਵਾਲਾ। ਹਾਂਜੀ, ਅਤੇ ਬਿਊਟੀ ਕੰਟੈਸਟ ਸ਼ੋਅ ਦੇ, ਬਿਊਟੀ ਕੰਟੈਸਟ ਸ਼ੋਅ ਦਾ ਵਿਨਰ ਘੋੜਾ ਜੀ ਕਿਸਮਤ ਵਾਲਾ, ਅਤੇ ਮੈਂ ਦੋਵੇਂ ਕਿਸਮਤ ਵਾਲੇ ਹੋ ਜੀ। ਠੀਕ ਹੈ। ਅੱਛਾ, ਕਿਸਮਤ ਤਾਂ ਠੀਕ ਹੈ, ਅਤੇ ਇੱਕ ਮਾਲਕ ਦੀ ਇੱਕ ਅਤਾ ਹੈ ਵੇ, ਲੇਕਿਨ ਇਨਸਾਨ ਦੀ ਇੱਕ ਆਪਣੀ ਐਫਰਟ ਔਰ ਇੱਕ ਆਪਣੀ ਲਗਨ ਵੀ ਇੱਕ ਚੀਜ਼ ਹੁੰਦੀ ਹੈ। ਉਹ ਬਿਲਕੁਲ ਜੀ, ਲਗਨ ਤੋਂ ਬਗੈਰ ਤਾਂ ਕੋਈ ਕੰਮ ਵੀ ਨਹੀਂ ਹੋ ਸਕਦਾ ਜੀ। ਉਹ ਉਸ 'ਚ ਤਕਰੀਬਨ 600 ਘੋੜਿਆਂ ਪਾਰਟੀਸਪੇਟ ਕੀਤਾ ਜੀ। ਅੱਛਾ, 600। ਉਸ ਤੋਂ ਬਾਅਦ ਉਹਨਾਂ ਦੋ ਕੈਟਾਗਰੀਜ਼ ਬਣਾਈਆਂ ਜੀ, ਇੱਕ ਮਿਕਸ ਘੋੜਿਆਂ ਦੀ ਅਲੱਦਾ ਬਣਾਈ ਹੈ, ਅਤੇ ਦੇਸੀ ਘੋੜਿਆਂ ਦੀ ਅਲੱਦਾ ਬਣਾਈ ਹੈ। ਅੱਛਾ, ਅਤੇ ਇਹ ਦੇਸੀ ਘੋੜਿਆਂ ਦੀ ਕੈਟਾਗਰੀ ਦਾ ਉਹ ਵਿਨਰ ਘੋੜਾ ਜੀ ਮੇਰੇ ਅਲਾਵਾ ਕਿਸਮਤ ਵਾਲਾ। ਅੱਛਾ ਅੱਛਾ, ਇਹਦੇ ਬਾਰੇ ਥੋੜ੍ਹਾ ਜਿਹਾ ਦੱਸ ਦਿਓ, ਕਿਉਂਕਿ ਤੁਸੀਂ, ਇਹ ਸਭਾ ਘੋੜਾ ਜੀ, ਅਤੇ ਇਹ ਮਜ਼ਰ ਬੋਜੀਏ ਘੋੜੇ ਨੁਕਰੇ ਦਾ ਬੱਚਾ, ਮਜ਼ਰ ਬੋਜੀਏ ਦਾ ਬੱਚਾ ਹੋ ਗਿਆ। ਅੱਛਾ ਅੱਛਾ, ਇਸ ਬਰੀਡ ਦੀ ਕੋਈ ਖਾਸ ਗੱਲ, ਕੋਈ ਇਸ ਬਰੀਡ ਦੀ ਖਾਸ ਗੱਲ ਇਹ ਜੀ, ਇੱਕ ਤਾਂ ਘੋੜੇ ਮੂੰਹ ਦੇ ਬੜੇ ਨਰਮ ਹਨ ਜੀ। ਅੱਛਾ, ਦੂਆ ਲਚਕੀਲੇ ਬੜੇ ਜੀ, ਇਹਨਾਂ 'ਚ ਬੜੀ ਲਚਕ ਸ਼ਚਕ ਅਤੇ ਘੋੜਿਆਂ ਦੇ ਵਿੱਚ, ਅਤੇ ਇਹਨਾਂ ਦਾ ਇੱਕ ਆਪਣਾ ਨਖਰਾ ਹੈ ਜੀ। ਫਿਰ ਉਸ ਤੋਂ ਬਾਅਦ ਇਹਨਾਂ ਦੀ ਬਾਜ ਜਿਹੜੀ ਮੇਨ ਗੱਲ ਹੈ ਜੀ, ਇਹ ਸਾਡੇ ਘਰ ਦੀ ਬਰੀਡ ਹੈ, ਇਹਨਾਂ ਦੀ ਬਾਜ ਬੜੀ, ਜਿਹੜਾ ਨਾ ਬੜੇ ਸਪੀਡਰ ਘੋੜੇ ਨੇ ਸਾਰੇ। ਅੱਛਾ ਜੀ, ਅੱਛਾ ਇਹ ਦੱਸੋ ਕਿ ਹੁਣ ਜਿਹੜੀ ਅੱਗੇ ਤੁਹਾਡੀ ਅਗਲੀ ਜਨਰੇਸ਼ਨ ਹੈ, 4th ਜਨਰੇਸ਼ਨ, 3rd ਜੀ ਤੁਹਾਡੀ ਹੁਣ ਚੱਲ ਰਹੀ ਹੈ ਨਾ, ਉਹਦੇ 'ਚ ਵੀ ਤੁਸੀਂ ਦੱਸ ਰਹੇ ਹੋ ਕਿ 4 ਦੋਸਤੋ ਸਵਾਰ ਹੋਰ ਤਿਆਰ ਹੋ ਚੁੱਕੇ ਨੇ, ਪੂਰੀ ਸੈਕਸ਼ਨ ਇੱਕ ਤਿਆਰ ਹੋ ਚੁੱਕੀ ਹੈ ਉਹਦੀ ਵੀ ਜੀ, ਅਤੇ ਉਹਦੇ ਬਾਰੇ ਥੋੜ੍ਹਾ ਜਿਹਾ ਉਹਦਾ ਵੀ ਤਾਰਫ ਕਰਵਾ ਦਿਓ ਜੀ। ਉਹ ਸਾਡੇ ਯੰਗ ਸਵਾਰ ਹਨ ਜੀ, ਚੌਧਰੀ ਜ਼ੈਫਾ, ਚੌਧਰੀ ਆਰਿਸ, ਚੌਧਰੀ ਅਹਿਮਦ, ਚੌਧਰੀ ਉਸਾਮਾ, ਚੌਧਰੀ ਤਾਲ ਲਾਈ। ਅੱਛਾ ਜੀ, ਇਹ ਯੰਗ ਟੀਮ ਸਾਡੀ ਜਿਹੜਾ ਹੁਣ
ਫਿਊਚਰ ਤੇ ਅੱਗੇ ਤਿਆਰ ਹੋ ਗਈ ਹੈ ਚੌਧਰੀ ਮੁਹੰਮਦ ਸਾਰੇ ਬੱਚੇ ਉਮਰ ਭਾਈ ਤੋਂ ਬਾਅਦ ਇੱਕ ਗੱਲ ਬੜੀ ਅੱਛੀ ਹੈ ਕਿ ਨਾ ਤੁਹਾਡੇ ਜਾਨਵਰ ਵੇਖ ਕੇ ਨਾ ਦਿਲ ਬੜਾ ਖੁਸ਼ ਹੁੰਦਾ ਔਰ ਨਾ ਬੜਾ ਮੁਤਮਿਨ ਹੁੰਦਾ ਹੈ ਕਿ ਸ਼ੌਕ ਦਾ ਇੱਕ ਚਾਅ ਨਾਲ ਇੱਕ ਮੁਹੱਬਤ ਨਾਲ ਇਹਦਾ ਇਤਰਾਮ ਕੀਤਾ ਜਾ ਰਿਹਾ ਔਰ ਇਹਦੇ 'ਤੇ ਕੰਮ ਹੋ ਰਿਹਾ ਜੀ ਕੀ ਖਵਾਉਂਦੇ ਪਿਲਾਉਂਦੇ ਕੀ ਹੋ ਇਹਨਾਂ ਘੋੜਿਆਂ ਨੂੰ ਜੀ ਇਹ ਖਲਾਣ ਪਲਾਣ 'ਚ ਜੀ ਮੁਰੱਬਾ ਇਹਨਾਂ ਨੂੰ ਗਰਮੀਆਂ ਦੇ ਵਿੱਚ ਅੱਛਾ ਸਰਦੀਆਂ ਵਿੱਚ ਨਹਿਰੀ ਵਗੈਰਾ ਬਾਕੀ ਜਿਹੜਾ ਪੱਠੇ ਛੱਠੇ ਅਤੇ ਦਾਣਾ ਵਗੈਰਾ ਉਹ ਰੈਗੂਲਰ ਰੂਟੀਨ ਦੇ ਵਿੱਚ ਚੱਲਦਾ ਇਹਨਾਂ ਨੂੰ ਅਤੇ ਉਸ ਤੋਂ ਇਲਾਵਾ ਇਜ਼ਾਫੀ ਚੀਜ਼ਾਂ ਵਿੱਚ ਦੇਸੀ ਘਿਓ ਹੋ ਗਿਆ ਜੀ ਅਤੇ ਮੱਖਣ ਹੋ ਗਿਆ ਉਹ ਇਹਨਾਂ ਨੂੰ ਲਾਜ਼ਮੀ ਦੇਈਦਾ ਬਲੰਦਬਖਤ ਘੋੜਾ ਇਹਨਾਂ ਦੇ ਤਾਜ਼ੀਦਾਰੇ ਦਾ ਇੱਕ ਵੱਡਾ ਨਾਂ ਹੈ ਅਤੇ ਇੱਥੇ ਪਹੁੰਚਣ ਤੋਂ ਪਹਿਲੇ ਇਸ ਘੋੜੇ ਬਾਰੇ ਗੱਲਬਾਤ ਦੀ ਫਰਮਾਇਸ਼ ਵੀਰਾਂ ਵੱਲੋਂ ਸ਼ਦੀਦ ਹੈ ਐਸੇ ਘੋੜੇ ਦੀ ਸਿਫਤ ਉਮਰ ਬਾਈ ਹੋਰਾਂ ਕੋਲੋਂ ਹੀ ਸੁਣਦੇ ਹਾਂ ਬੇਸਿਕਲੀ ਬਰੀਡ ਸਟਾਰਟ ਹੋਈ ਹੈ ਸਾਡੀ ਵੱਡੇ ਕੁੱਲੇ ਘੋੜੇ ਤੋਂ ਜੀ ਹਾਜੀ ਇਰਸ਼ਾਦ ਸਾਹਿਬ ਵਾਲਾ ਕੁੱਲਾ ਘੋੜਾ ਵੱਡਾ ਮਸ਼ਹੂਰ ਜਿਹੜਾ ਘੋੜਾ ਆ ਜੀ ਉਸ ਦੇ ਬੱਚੇ ਹੋਏ ਜੀ ਅੱਗੋਂ ਫਖਰ ਇਕਬਾਲ ਘੋੜਾ ਹੋ ਗਿਆ ਹਰਿਮ ਜਿਮ ਘੋੜਾ ਹੋ ਗਿਆ ਮਤਲਬ ਕਿ ਸਨਗਨੀ ਸਾਹਿਬ ਵਾਲਾ ਸਾਵਾ ਘੋੜਾ ਹੋ ਗਿਆ ਉਸ ਤੋਂ ਬਾਅਦ ਫਖਰੇ ਮਿਰਜ਼ਾ ਹੋ ਗਿਆ ਜੀ ਇਸੇ ਤਰ੍ਹਾਂ ਕਲੈਵਰ ਬੋਏ ਹੋ ਗਿਆ ਜੀ ਕਾਫੀ ਸਾਰੇ ਉਸਦੇ ਬੱਚੇ ਬੱਚੀਆਂ ਅੱਗੇ ਆਏ ਬਾਅਦ ਅਸਾਂ ਮੋਰ ਘੋੜਾ ਅਤੇ ਸਾਂਵਲ ਘੋੜਾ ਬਰੀਡ ਕਰਵਾਇਆ ਜੀ ਮੋਰ ਘੋੜੇ ਦੇ ਬੱਚਿਆਂ ਵਿੱਚ ਹੋ ਗਿਆ ਜੀ ਨਿਰਾਲਾ ਘੋੜਾ ਹੋ ਗਿਆ ਬਖਤਾਂ ਵਾਲਾ ਹੋ ਗਿਆ ਵਰਦ ਹੋ ਗਿਆ ਬੁਲੰਦ ਬਖਤ ਘੋੜਾ ਹੋ ਗਿਆ ਐਪਸੋਲਾ ਹੋ ਗਿਆ ਜੀ ਕਰਮਾਂ ਵਾਲਾ ਘੋੜਾ ਹੋ ਗਿਆ ਇੰਤਜ਼ਾਰ ਘੋੜਾ ਹੋ ਗਿਆ ਇੱਕ ਚੌਧਰੀ ਬਾਸਤ ਸਾਹਿਬ ਕੋਲ ਕੋਠੇ ਲੈਣ ਕੋਲ ਸਾਵਾ ਇੱਕ ਬਾਈ ਹੁਸੈਨ ਅਬਾਸ ਕੋਲ ਜੀ ਸਾਵਾ ਅਸਾਂ ਸਾਂਵਲ ਘੋੜਾ ਬਰੀਡ ਕਰਵਾਇਆ ਜੀ ਉਸ 'ਤੇ ਬੱਚੇ ਹੋਏ ਜੀ ਸੰਚੂਰ ਘੋੜਾ ਜਿਹੜਾ ਬਾਈ ਅਲੀ ਮੀਨ ਕੋਲ ਖਲੋਤਾ ਹੋਇਆ ਮੁਸ਼ਕਾ ਗੋਡ ਗਿਫਟਿਡ ਹੋ ਗਿਆ ਬਾਈ ਸੁਖਾਨ ਵਾਲਾ ਉਸ ਤੋਂ ਬਾਅਦ ਬਿਊਟੀ ਘੋੜਾ ਹੋ ਗਿਆ ਅਮਦਾਦ ਸ਼ਾਹਰਾਂ ਵਾਲਾ ਉਸ ਤੋਂ ਇਲਾਵਾ ਇੱਕ ਰਾਏ ਫਤਿਹ ਸ਼ੇਰ ਡੁੱਡੀ ਸਾਹਿਬ ਰਾਂ ਕੋਲ ਸੀ ਕੁੱਲਾ ਘੋੜਾ ਇੱਕ ਬਾਈ ਅਮਾਨੁੱਲਾ ਕੋਲ ਕੁਮੈਦ ਰੰਗ ਦਾ ਘੋੜਾ ਸੀ ਜੀ ਜੰਗ 'ਚ ਇੱਕ ਅਰੇਬੀਅਨ ਬੋਏ ਸੀ ਸਾਡੇ ਕੋਲ ਆਪਣੇ ਕੋਲ ਉਸ 'ਤੇ ਵੀ ਕਾਫੀ ਬੱਚੇ ਬੱਚੀਆਂ ਨੇ ਇਹਨਾਂ ਦੇ ਘੋੜਿਆਂ ਦੀਆਂ ਗੱਲਾਂ ਬਹੁਤ ਮਜ਼ੇਦਾਰ ਨੇ ਅਤੇ ਇੰਜੀ ਜਾਰੀ ਨੇ ਅੱਛਾ ਅਸੀਂ ਅੱਜ ਇੱਥੇ ਆਏ ਹਾਂ ਔਰ ਉਮਰ ਬਾਈ ਦੀ ਮੁਹੱਬਤ 'ਤੇ ਸ਼ਾਮਿਲ ਹੀ ਹੈ ਲੇਕਿਨ ਬੜੀ ਖੁਸ਼ਕਿਸਮਤੀ ਹੈ ਸਾਡੀ ਕਿ ਬੜੇ ਅੱਛੇ ਅੱਛੇ ਸਵਾਰ ਔਰ ਇਹਨਾਂ ਦੀ ਸੈਕਸ਼ਨ 'ਚ ਹੀ ਇਸੇ ਕਲਾਸ ਦੇ ਜਿਹੜੇ ਲੋਕ ਨੇ ਉਹਨਾਂ ਦੇ ਨਾਲ ਅੱਜ ਸਾਨੂੰ ਮੁਲਾਕਾਤ ਦਾ ਸ਼ਰਫ ਹਾਸਿਲ ਹੋਇਆ ਮੁਹੰਮਦ ਅਲੀ ਇਕਬਾਲ ਹਾਫਿਜ਼ ਮੁਹੰਮਦ ਅਲੀ ਇਕਬਾਲ ਬਾਈ ਕੀ ਹਾਲ ਚਾਲ ਹੈ ਖੈਰੀਅਤ ਨਾਲ ਅੱਛਾ ਤੁਹਾਡੇ ਕੋਲੋਂ ਨਾ ਅਸੀਂ ਸਪੈਸੀਫਿਕਲੀ ਤੁਹਾਨੂੰ ਅਸੀਂ ਰੋਕਿਆ ਬੁਲੰਦ ਬਖਤ ਦੇ ਬਾਰੇ 'ਚ ਪੁੱਛਣ ਵਾਸਤੇ ਤੁਸੀਂ ਚੂੰਕਿ ਉਹਦੀ ਸਵਾਰੀ ਵੀ ਕੀਤੀ ਹੈ ਉਹਦੇ ਮੁਤਾਲਿਕ ਥੋੜ੍ਹਾ ਜਿਹਾ ਦੱਸੋ ਬੁਲੰਦ ਬਖਤ ਇੱਕ ਅੱਛਾ ਘੋੜਾ ਹੈ ਜੀ ਬੜੀ ਮਜ਼ੇਦਾਰ ਉਸਨੇ ਬਾਜ਼ੀ ਕਰਾਈ ਹੈ ਇਤਫਾਕਨ ਦੋ ਤਿੰਨ ਘੋੜੇ ਪੁਜਾਏ ਨੇ ਜਿਹੜੇ ਆਪਣੇ ਬਲੱਡ ਲਾਈਨ ਨੇ ਅਤੇ ਉਸ ਜਿਤਨਾ ਦਲੇਰ ਘੋੜਾ ਜੀ ਕੋਈ ਨਹੀਂ ਅਜੇ ਤੱਕ ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਇਹ ਕੀ ਕੈਮਿਸਟਰੀ ਹੁੰਦੀ ਹੈ ਜਾਨਵਰ ਦੇ ਨਾਲ ਸਵਾਰ ਦੀ ਜਿਹੜੀ ਮੈਦਾਨ ਦੇ ਵਿੱਚ ਆਉਂਦੀ ਜਾਨਵਰ ਨਹੀਂ ਕੈਮਿਸਟਰੀ ਤਾਂ ਜੀ ਉਹ ਇੱਕ ਮਸ਼ਹੂਰ ਗੱਲ ਹੈ ਕਿ ਬੰਦਾ ਘੋੜੇ ਉੱਤੇ ਚੜਿਆ ਅਤੇ ਇੱਕ ਸਿਸਟਮ ਹੈ ਬੰਦੇ ਨਾਲ ਹਾਰਟ ਨਹੀਂ ਜਿਹੜੀ ਵੇਨ ਹੈ ਲੈਫਟ ਸਾਈਡ 'ਤੇ ਜੀ ਉਹ ਘੋੜੇ ਨੇ ਹਾਰਟ ਨਾਲ ਤੁਹਾਡੀ ਕਨੈਕਟ ਹੋ ਗਏ ਨਹੀਂ ਇਹ ਕਿਤਨੀ ਸਦਾਕਤ ਹੈ ਇਸ ਗੱਲ ਦੇ ਵਿੱਚ ਇਸ ਗੱਲ ਦੀ ਸਦਾਕਤ ਤਾਂ ਹੈ ਜੀ ਇਹ ਗੱਲ ਤਜਰਬੇ ਤੋਂ ਗੁਜ਼ਰੀ ਹੈ ਅੱਛਾ ਜਿਹੜਾ ਸਵਾਰ ਤੁਸੀਂ ਸਮਝੋਗੇ ਬਈ ਹੁਣ ਥੋੜ੍ਹਾ ਕਮਜ਼ੋਰ ਹੈ ਉਸ ਨਾਲ ਤੁਸੀਂ ਵੇਖੋਗੇ ਘੋੜਾ ਹੋਰ ਟ੍ਰੀਟ ਕਰੇਗਾ ਜਿਹੜੇ ਤਕੜੇ ਸਵਾਰ ਨੇ ਕਹਿੰਦੇ ਜੀ ਫਲਾਣਾ ਬੰਦਾ ਬੜਾ ਤਕੜਾ ਸਵਾਰ ਹੈ ਉਸਦੀ ਮੇਨ ਰੀਜ਼ਨ ਇਹੀ ਹੈ ਕਿ ਉਹ ਬੰਦਾ ਡਰਿਆ ਨਹੀਂ ਘੋੜੇ ਤੋਂ ਨਾ ਡਰਨ ਨਹੀਂ ਵਜ੍ਹਾ ਤੂੰ ਉਸ ਜਿਹੜਾ ਆਪਣਾ ਕੰਟਰੋਲ ਹੈ ਜਿਹੜਾ ਮਾਇੰਡ ਹੈ ਉਹ ਲੂਜ਼ ਕੀਤਾ ਉਹ ਲੂਜ਼ ਨਹੀਂ ਕੀਤਾ ਜਿਹੜਾ ਤਕੜਾ ਸਵਾਰ ਹੈ ਅਤੇ ਜਿਹੜਾ ਕਮਜ਼ੋਰ ਸਵਾਰ ਹੈ ਸਾਡੇ ਵਰਗਾ ਉਹ ਘੋੜੇ 'ਤੇ ਚੜਿਆ ਨਹੀਂ ਅਤੇ ਪਹਿਲੀ ਅੱਧਾ ਦਿਮਾਗ ਤਾਂ ਉੱਥੇ ਹੀ ਬੰਦ ਹੋ ਜਾਂਦਾ ਤੋਂ ਕੰਮ ਲੈਂਦੇ ਪਏ ਤੁਸੀਂ ਠੀਕ ਹੈ ਨਾ ਜੀ ਅਤੇ ਮੁਹੱਬਤਾਂ ਨੇ ਤੁਹਾਡੀਆਂ ਅੱਛਾ ਥੋੜ੍ਹਾ ਜਿਹਾ ਕੋਈ ਆਪਣੀ ਸੈਕਸ਼ਨ ਨੇਜ਼ਾਬਾਜ਼ੀ ਦੇ ਹਵਾਲੇ ਨਾਲ ਥੋੜ੍ਹਾ ਜਿਹਾ ਦੱਸੋ ਕਿ ਕਿਤਨੇ ਮੁਕਾਬਲੇ ਤੁਸੀਂ ਹੁਣ ਤੱਕ ਬਚ ਚੁੱਕੇ ਹੋ ਵੱਡੇ ਮੁਕਾਬਲੇ ਕੋਈ ਯਾਦ ਸਾਡੇ ਨਾਲ ਕੋਈ ਸਾਂਝੀ ਕਰੋ ਮੁਕਾਬਲੇ ਜੀ ਕੋਸ਼ਿਸ਼ ਤਾਂ ਨਹੀਂ ਜਿਹੜੇ ਕੋਈ ਪੰਜਾਬ ਵਿੱਚ ਅੱਛੇ ਮੇਲੇ ਲੱਗਣ ਚਲੋ ਨੁਮਾਇੰਦਗੀ ਕੀਤੀ ਜਾਏ ਉਸ 'ਤੇ ਅਤੇ ਜਿਹੜੇ ਕੋਈ ਨਾਮਵਾਰ ਮੁਕਾਬਲੇ ਹੋਏ ਨੇ ਉਹ ਮਲੀਰ ਕੈਂਟ 'ਚ ਹੋਇਆ ਇੱਕ ਅੱਛਾ ਮੁਕਾਬਲਾ ਉਹ ਅਸੀਂ ਭੱਜੇ ਹਾਂ ਉਸ ਤੋਂ ਇਲਾਵਾ ਫੈਸਲਾਬਾਦ ਯੂਨੀਵਰਸਿਟੀ 'ਚ ਹੋਇਆ ਉੱਥੇ ਕਾਫੀ ਭੱਜਣੇ ਰਹੇ ਅਸੀਂ ਲਗਾਤਾਰ
उस तो अलावा इतने गुजरात साइड के मेले जोड़े हुए ने अच्छे उन्होंने भी पार्टीसपेट किया। हम रीसेंट जो इतने लाहौर पोलो ग्राउंड जी जी तो बड़े अच्छे तलक ने जो इतने पी एच ए डायरेक्टर सन पैर बटू साहब ठीक है बजुर्गों बड़े उसने मुरासम अच्छे सन उन्होंने शिरकत करने उन्हें आख्या जी ये मेला भी भजने वाला वह मेला किया वह भी बड़ा असी इंजॉय किया बड़ा अच्छा उन्होंने इंतजाम किया सैटिंग बड़ी अच्छी सी। इस तरह मुख्तलिफ जो भी पंजाब के मेले अच्छे हो कोशिश करी नहीं है कि नुमाइंदगी की। अच्छा दो चीज़ा ने अलहदा अलहदा ताजीदार अलहदा है नेज़ाबाजी और ये शौक अलहदा है बिल्कुल ठीक है ना जी। अच्छा थोड़ा जहा ना इन्हें दोवे चूंकि तुम सारी गल दोवें कर रहे हो और ये दोवे शौक के मुतालिक दसना कि कैसे शौक ने वारी वारी नेज़ाबाजी के हवाले नाल भी और ताजीदारे के हवाले नाल भी। शौक की शौक एक अलग चैप्टर है नेज़ाबाजी अलग चैप्टर जिसमें तुम आते हैं जी हाँ शौकीन अजकल बड़े घट हैं जी फील्ड भी ना जी नेज़ाबाज बड़े ने नवें नवें जितने बंदे नवें भी आ रहे हैं कोई पुराने भी हैं लोग कोई शौकीन हैं कोई शौकीन नहीं कोई ऐसा नाले ने शौकीन जी वो सिर्फ बाकोड़ा पीड़िया हो जी चढ़िए तो पजाइए तो इस तरह ने ग्राउंड नहीं आता या नेज़ाबाजी नहीं आता या हम अजकल जिस तरह हम सोशल मीडिया है सोशल मीडिया ना दौर है उस वास्ते बई ए टिकटॉक बन गई जी ए इंज हो गया तो वो इंज हो गया उस तो बाद घोड़ा किधर है उसको शायद खाधी पीती नहीं पीती उसने जी स्ट्रबल है वो ठीक है नहीं ठीक थले कोई चीज़ है खुशक है गिला है किस तरह वो परवाह कोई नहीं हूँ तो नेज़ाबाजी नहीं जी स्पीड है वो ये है जी लोगों का रुझान इस पास है जी हॉर्स बॉक्स अच्छा हो बस घोड़े जोड़ा है वो अच्छी इन्वेस्टमेंट करके लै लो तो साल वरतो दो साल वरतो तो बस जिस तरह मशीनरी नहीं यूज होनी इस तरह एक वो अपने जो जानवर के नाल मुहब्बत की असल रूह है ना हाँ जी वो खत्म होती जा रही और ये बड़ी बड़ी परेशान कौन गल है हाँ जी क्योंकि अली भी थोड़ी गल नूं अगे बताना कि अगर इस तरह ये सिचुएशन अगर रही तो शौक कितों करेंगे शौक करने वाले ये ताजीदारे होंगे जानवर अच्छे होंगे अच्छी सांभ उन्होंने होएगी तो शौक होएगा ना इस तरह काफ़ी सारे लोग हूँ जिन्हें पास्ट जड़ा ना अगर गल की जाए तो उन्होंने काफ़ी सारे अच्छे कीमती जानवर इस तरह बराला ब्रीड ना बड़ा ना है जी जिस जी जगह जाओगे जी वो बंदे की कोशिश होएगी जी कनेक्ट करेगा जी ये जी बराला वाले फोन तो वो लोगों ने काफ़ी टाइम पहले जिस टाइम 2007-08 एक कम्यूनिटी से अरूज आया उन्होंने लोगों ने खरीद के इतने लिया के घोड़े जाया किए काफ़ी सारे जे अगर वो शौकीन होने अगर उन्होंने दिल चो शौक वाली गल हो गया तो वह कम अज़ कम जेकर खुद नहीं ब्रीड करा सके तो वो उन्होंने घोड़ियां इतना करना कि यार साढ़े को चलो नहीं ब्रीडिंग या नहीं असी कर सके तो वापस उन्होंने घोड़ियां ऐसी जगह पर भेजा जाए जिस तरह चंग है फैसलाबाद है चनेट है या रावी नहीं बेल्ट है कोई भी तो ऐसी जगह पर घोड़ा जाए जिथे उसका कोई जी ब्रीड है वह ब्लड लाइन वो बाकी रह जाए वो काफ़ी जरा ना शौक न नुकसान हो रहा है काफी ब्लड लाइन वाला ब्लड लाइन यूथ की गल हो रही है और नवे सवारां की गल हो रही है अच्छे शौक की गल हो रही है उसामा भाई ने साडे नाल जी जी उसामा भाई किन्ने अरसे तू घोड़ा बजा रहे मैं साल हो गए हाँ जी हुण प्रॉपर पट्टी बज जांदे हो पूरा सही प्रॉपर तो नहीं कह सकते कुछ ना कुछ कर ले मतलब ठीक हाँ है यानी कि मेरे यार नॉर्मल ठीक तो शौक कैसा है मजा आता है शौक से तो बहुत कार चलावण दा ज्यादा स्वाद है या घोड़े दे बैठ के जावण दा ज्यादा मजा है घोड़े दा अपना मजा है घोड़े दा अपना अपनी जगह अच्छा जी चलो ये अच्छा ये वैसे एक वक्त आई जो मतलब घोड़े ते कारां दा मुकाबला हो गया जो नवी नवी मशीनरी आई और घोड़ा टांगा खत्म होता पे उस टाइम की मैं गल कर दिया लोग लो तो उदो भी घोड़े को प्रेफर कर दिया घोड़े का चलाने का अपना स्वाद है घोड़े के शौक का अपना स्वाद है घोड़े रखने घोड़े न मुहब्बत करने का अपना स्वाद है अपने कोई है थोड़ा कोई मैं हूँ किंग ऑफ गेम बजा रहे किंग ऑफ गेम बजा रहे जी ठीक है जबरदस्त बड़ा सोहना जानवर है बड़ा जी जी उम्मीद है वीडियो वीर के दिल में लगी होनी है तो अपनी पसंद का इजहार तुम साढ़े नंबर पर कराया करो या फिर कमेंट करो इस उड़ीक नाल सबीउल हसन खान ते टीम नू इजाजत दिओ कि अगली वीडियो तक एंजी साडे नाल बने रहोगे रब राखा।